हाँ जी भेज दो बंद कर दे एक मिनट रुको वो वाली साइड ठीक है अगली साइड ਜੀ ਆਮ ਮਿਲ ਜਾਂਦੀਆਂ ਹੁਣ ਤੇ ਇਹ ਹੁਣ ਆਮ ਮਿਲ ਜਾਂਦੀਆਂ ਅਸੀਂ ਉੱਥੇ ਸਿਟੀ 'ਚ ਕੰਮ ਕੀਤਾ ਨਾ ਜਿਹੜਾ ਉੱਥੇ ਬਹੁਤ ਲਾਈਨਾਂ ਲਾਈਟਾਂ ਖੋਲ ਇਹ 'ਚ ਸ਼ੈਲਫਾਂ ਨਾ ਡਬਲ ਲਗਾਉਣੀਆਂ ਪੈਂਦੀਆਂ ਜਿਹੜੀਆਂ ਮੇਨ ਚੀਜ਼ ਹੈ ਇਹਨਾਂ ਦੀ ਜਿੱਥੋਂ ਇਹਨਾਂ ਨੇ ਤਾਰਾਂ ਦੇ ਉੱਪਰ ਉਹ ਦੇਖਿਆ ਨਾ ਗਰਾਊਂਡ ਕੀਤੀ ਹੋਈ 1 ਮਿੰਟ ਖੁੱਲ੍ਹੇਗਾ ਉਹ ਕਿੱਡੀ ਝਰੀ ਲੱਗੀ ਉਹ ਚੀਜ਼ਾਂ ਨਾ ਇੱਥੇ ਝਰੀ ਲੱਗੀ ਅਸੀਂ ਉੱਥੇ ਜਿਹੜੀਆਂ ਲਾਈਆਂ ਨਾ ਉਹ ਸਿੱਧੀ ਨਾ ਫਲਿੱਪ ਮਿਲਦੀ ਹੈ ਫਲਿੱਪ ਬੜੀ ਜ਼ਬਰਦਸਤ ਜ਼ੈਦ ਭਾਈ ਆ ਖੋਲੀ ਲਾਸਟ